सावधानियां गवाही दिखाते हैं चढ़ जानियां गवाही दिखाते हैं चढ़ जानियां मैं खुश हो लगे के लाइस वाली मैं खुश होया मैं खुश होया Please be seated. Can I ask Jessica to come and give me the report? Body Sanjay, you can answer, please. Happy Sabbath, everyone, एक बार फिर सारे ਨੂੰ ਸਭ ਦਾ ਸਵਾਗਤ ਸਲਾਮ and happy Mother's Day to all the ladies in the room. ਮਦਰਸ ਡੇ ਦੀ ਬਹੁਤ ਬਹੁਤ ਵਧਾਈ ਸਾਰਿਆਂ ਨੂੰ And so today's mission story is called A Startling Voice. ਅੱਜ ਦੀ ਜਿਹੜੀ ਮਿਸ਼ਨ ਸਟੋਰੀ ਆ ਉਹਦਾ ਨਾਮ ਜਿਹੜਾ ਸ਼ੀਸ਼ਾ ਹੈਗਾ ਉਹ ਦੱਸਿਆ ਗਿਆ ਹੈ It is based in India in the early 1980s. ਔਰ 1980 ਦੀ ਗੱਲ ਹੈ ਇਹ ਔਰ ਇਹ ਕਹਾਣੀ ਜਿਹੜੀ ਹੈ ਇਹ ਭਾਰਤ ਵਰਸ਼ ਦੀ ਹੈ If you were to die today, what would you do? ਅਗਰ ਤੁਸੀਂ ਤੁਹਾਨੂੰ ਪਤਾ ਲੱਗੇ ਕਿ ਅੱਜ ਤੁਸੀਂ ਮਰ ਜਾਓਗੇ ਤਾਂ ਤੁਸੀਂ ਕੀ ਕਰੋਗੇ This was the voice that the father heard, ਔਰ ਇਹ ਉਹ ਆਵਾਜ਼ ਸੀ ਜਿਹੜੀ ਉਸ ਇਨਸਾਨ ਨੂੰ ਆਈ and he was startled because he didn't think anyone was in the house with him. ਔਰ ਉਹ ਬੁੱਢਾ ਹੋ ਰਿਹਾ ਸੀ ਔਰ ਉਹਨੂੰ ਇਹ ਨਹੀਂ ਪਤਾ ਸੀ ਵੀ ਘਰ ਮੇਰੇ ਨਾਲ ਕੌਣ ਕੌਣ ਹੈ Father grew worried. Who is talking to me? He cried out. ਔਰ ਉਹ ਆਪਣੇ ਆਪ ਨਾਲ ਗੱਲ ਕਰ ਰਿਹਾ ਸੀ ਔਰ ਉਹ ਉੱਚੀ ਨਾਲ ਫਿਰ ਇਸ ਗੱਲ ਨੂੰ ਕਹਿਣ ਲੱਗਾ No one replied, ਔਰ ਕਿਸੇ ਨੇ ਵੀ ਉਹਦੀ ਆਵਾਜ਼ ਸੁਣ ਕੇ ਉਹਦਾ ਜਵਾਬ ਨਹੀਂ ਦਿੱਤਾ and his worries grew. ਔਰ ਜਿਹੜੀ ਉਹਦੀ ਚਿੰਤਾ ਸੀ ਉਹ ਵੱਧਦੀ ਗਈ He prayed, God, I want to know who is talking to me. ਔਰ ਉਹਨੇ ਖੁਦਾ ਨਾਲ ਗੱਲ ਕੀਤੀ ਦੁਆ ਕੀਤੀ ਕਿ ਰੱਬਾ ਮੈਂ ਚਾਹੁੰਦਾ ਕਿ ਕੋਈ ਮੇਰੇ ਨਾਲ ਗੱਲ ਕਰੇ But the house remained silent. ਔਰ ਘਰ ਦੇ ਵਿੱਚ ਇੰਨੀ ਸ਼ਾਂਤੀ ਸੀ ਕਿ ਕਿਸੇ ਨੇ ਵੀ ਉਹਦੀ ਗੱਲ ਦਾ ਜਵਾਬ ਨਹੀਂ ਦਿੱਤਾ An hour and a half passed. ਔਰ 1.5 ਘੰਟਾ ਜਿਹੜਾ ਬੀਤ ਗਿਆ The father heard a knock on the door. ਤੇ ਇੱਕ ਖਟਖਟਾਉਣ ਦੀ ਆਵਾਜ਼ ਜਿਹੜੀ ਹੈ ਉਹ ਬੂਹੇ ਤੇ ਆਈ Outside was a Seventh-day Adventist literature evangelist. ਔਰ ਬਾਹਰ ਇੱਕ 7 ਡੇ ਐਡਵੈਂਟਿਸਟ ਜਿਹੜਾ ਲਿਟਰੇਚਰ ਪੜ੍ਹਦੇ ਨੇ ਉਹਨਾਂ ਦਾ ਇੱਕ ਸ਼ਖਸ ਖੜਾ ਸੀ This same man had knocked on the door previously. ਔਰ ਇਹ ਇਨਸਾਨ ਨੇ ਪਹਿਲਾਂ ਵੀ ਇਸ ਬੂਹੇ ਨੂੰ ਕਈ ਵਾਰੀ ਖੜਕਾਇਆ ਸੀ He had listened to the man talk about the Bible for a few minutes. ਔਰ ਉਹਨੇ ਉਸ ਸ਼ਖਸ ਦੀ ਗੱਲਬਾਤ ਸੁਣੀ ਜਿਹੜੀ ਕਿ ਵਚਨ ਦੀ ਗੱਲ ਸੁਣਾ ਰਿਹਾ ਸੀ He wasn't interested in listening to the evangelist because he already considered himself to be a Christian. ਔਰ ਉਹ ਜ਼ਿਆਦਾ ਗੱਲਬਾਤ ਵੱਲ ਧਿਆਨ ਨਹੀਂ ਦੇ ਰਿਹਾ ਸੀ ਕਿਉਂਕਿ ਉਹਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਉਹ ਈਸਾਈ ਧਰਮ ਨੂੰ ਅਪਣਾਉਣਾ ਚਾਹੁੰਦਾ But he had never read the Bible or even old one, but he still considered himself a Christian. ਪਰ ਉਹਨੇ ਕਦੀ ਵਚਨ ਨੂੰ ਪੜ੍ਹਿਆ ਨਹੀਂ ਸੀ ਉਹਦੇ ਬਾਰੇ ਜਾਣਿਆ ਨਹੀਂ ਸੀ ਲੇਕਿਨ ਫਿਰ ਵੀ ਆਪਣੇ ਆਪ ਨੂੰ ਈਸਾਈ ਕਹਿੰਦਾ ਸੀ After hearing the voice, father was now happy to see the literature evangelist. ਆਵਾਜ਼ ਸੁਣਨ ਤੋਂ ਬਾਅਦ ਉਹਨੂੰ ਬੜੀ ਖੁਸ਼ੀ ਹੋਈ ਔਰ ਉਹਨੇ ਉਸ ਬੰਦੇ ਨੂੰ ਅੰਦਰ ਬੁਲਾਇਆ He wanted to know more about the Bible and now he was ready to listen. ਔਰ ਹੁਣ ਉਹ ਚਾਹੁੰਦਾ ਸੀ ਕਿ ਵਚਨ ਦਾ ਗਿਆਨ ਲਵੇ ਔਰ ਉਹਨੂੰ ਉਹਦੇ ਬਾਰੇ ਜ਼ਿਆਦਾ ਕੁਝ ਜਾਣੇ So the Seventh-day Adventist literature evangelist, he spoke about things that were new. ਔਰ ਉਹ ਜਿਹੜਾ 7 ਡੇ ਐਡਵੈਂਟਿਸਟ ਦਾ ਲਿਟਰੇਚਰ ਵੰਡਣ ਵਾਲਾ ਭਾਈ ਸੀ ਉਹਨੇ ਆ ਕੇ ਉਹਨੂੰ ਵਚਨ ਬਾਰੇ ਹੋਰ ਗੱਲਾਂ ਦੱਸੀਆਂ So father decided to learn the truth for himself. ਔਰ ਫਿਰ ਇਸ ਸ਼ਖਸ ਨੇ ਇਹ ਸੋਚਿਆ ਕਿ ਮੈਂ ਹੁਣ ਜਿਹੜੀ ਸੱਚਾਈ ਹੈ ਉਹਨੂੰ ਜਾਣਨਾ ਚਾਹਾਂਗਾ He went to the priest and bought a Bible. ਔਰ ਉਹ ਇੱਕ ਪ੍ਰਚਾਰਕ ਕੋ ਗਿਆ ਪਾਦਰੀ ਕੋ ਗਿਆ ਔਰ ਉਹਨੇ ਆਪਣੇ ਲਈ ਇੱਕ ਬਾਈਬਲ ਖਰੀਦੀ It wasn't cheap and it cost him a lot of money. ਉਹ ਇੰਨੀ ਸਸਤੀ ਨਹੀਂ ਸੀ ਉਹਨੂੰ ਕਾਫੀ ਪੈਸੇ ਦੇਣੇ ਪਏ ਉਹਦੇ ਲਈ So father began to read the Bible very carefully.
ਤੇ ਜਿਹੜਾ ਉਹ ਸ਼ਖਸ ਸੀ ਉਸ ਬਾਈਬਲ ਨੂੰ ਬਹੁਤ ਧਿਆਨ ਨਾਲ ਪੜ੍ਹਨ ਲੱਗ ਪਿਆ। There were a couple of things that bothered him when he was reading the Bible. ਕੁਝ ਗੱਲਾਂ ਜਿਹੜੀਆਂ ਵਚਨ 'ਚ ਸੀ ਉਹਨੂੰ ਬਹੁਤ ਜ਼ਿਆਦਾ ਉਹਨੂੰ ਤਕਲੀਫ ਹੋ ਰਹੀ ਸੀ ਉਹ ਗੱਲਾਂ ਤੋਂ। One was, why do we bow to images? Why do we bow to images? ਇੱਕ ਗੱਲ ਉਹਦੇ 'ਚ ਇਹ ਸੀ ਕਿ ਅਸੀਂ ਜਿਹੜੀਆਂ ਮੂਰਤੀਆਂ ਉਹਨਾਂ ਸਾਹਮਣੇ ਪੂਜਾ ਉਹਨਾਂ ਦਾ ਪਾਠ ਉਹਨਾਂ ਸਾਹਮਣੇ ਕਿਉਂ ਝੁਕਦੇ ਆ। And why do we keep the Sunday? ਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਇਤਵਾਰ ਦਾ ਦਿਨ ਆ ਉਦੋਂ ਜਿਹੜੀ ਇਬਾਦਤ ਕਿਉਂ ਕੀਤੀ ਜਾਂਦੀ ਹੈ। So when the father took these questions to the priest wasn't very happy. ਔਰ ਜਦੋਂ ਉਸ ਸ਼ਖਸ ਨੇ ਆਪਣੇ ਸਵਾਲ ਜਾ ਕੇ ਪਾਦਰੀ ਨੂੰ ਪੁੱਛਿਆ ਤੇ ਜਿਹੜਾ ਪਾਦਰੀ ਸੀ ਉਹ ਇਸ ਗੱਲ ਤੋਂ ਕੁਝ ਖਾਸ ਜ਼ਿਆਦਾ ਖੁਸ਼ ਨਹੀਂ ਹੋਇਆ। He said, this is why we don't give Bibles to people. ਉਹ ਕਹਿੰਦਾ ਵੀ ਜੇ ਅਸੀਂ ਜਿਹੜਾ ਵਚਨ ਹੈ ਨਾ ਲੋਕਾਂ ਨੂੰ ਦਿੰਦੇ ਕੋਈ ਲੋਕੀ ਫਿਰ ਗੱਲਾਂ ਪੁੱਛਦੇ ਆ। So the father was not pleased because he didn't get the answers. ਤੇ ਇਹ ਸ਼ਖਸ ਜਿਹੜਾ ਸੀ ਇੰਨਾ ਉਹਨੂੰ ਤਸੱਲੀ ਨਹੀਂ ਮਿਲੀ ਕਿਉਂਕਿ ਉਹਨੂੰ ਉਹਦੇ ਜਵਾਬ ਨਹੀਂ ਮਿਲੇ ਸੀ। So he stopped going to this church and instead him and his wife and his 2 sons went to another church on Sundays. ਤੇ ਫਿਰ ਉਸ ਸ਼ਖਸ ਨੇ ਕੀ ਕੀਤਾ ਉਹਦੀ ਘਰਵਾਲੀ ਨੇ 2 ਬੱਚਿਆਂ ਨੇ ਉਹਨਾਂ ਨੇ ਇਸ ਗਿਰਜੇ 'ਚ ਜਾਣਾ ਬੰਦ ਕਰ ਦਿੱਤਾ ਤੇ ਉਹਨਾਂ ਨੇ ਕੋਈ ਹੋਰ ਗਿਰਜਾ ਦੇ ਦਿੱਤਾ। Some Adventists organized evangelistic meetings in the town. ਔਰ ਉਸੇ ਦੌਰਾਨ ਉਸ ਸ਼ਹਿਰ ਦੇ ਵਿੱਚ ਸੈਵਨਥ ਐਡਵੈਂਟਿਸਟ ਕੋਈ ਮੀਟਿੰਗ ਉਹਨਾਂ ਨੇ ਮਤਲਬ ਇੰਤਜ਼ਾਮ ਕੀਤਾ ਉਹਦਾ। So the father took his family to listen. ਤੇ ਇਹ ਸ਼ਖਸ ਆਪਣੇ ਘਰ ਵਾਲਿਆਂ ਨੂੰ ਆਪਣੀ ਫੈਮਿਲੀ ਲੈ ਕੇ ਉਸ ਇਵੈਂਜਲਿਸਟਿਕ ਮਿਸ਼ਨ 'ਚ ਮੀਟਿੰਗ 'ਚ ਗਿਆ। So the father took the same questions to this Adventist preacher. ਤੇ ਉਹਨੇ ਫਿਰ ਇਹੀ ਸਵਾਲ ਜਾ ਕੇ ਉਸ ਕਲੀਸਿਆ ਦੇ ਵਿੱਚ ਵੀ ਜਾ ਕੇ ਜਿਹੜਾ ਪਾਦਰੀ ਸੀ ਉਹ ਪੁੱਛੇ। This time he had answers from the Bible. ਤੇ ਹੁਣ ਇਸ ਵਾਰ ਉਥੋਂ ਦਾ ਜਿਹੜਾ ਪਾਦਰੀ ਸੀ ਜਾਂ ਪ੍ਰਚਾਰਕ ਸੀ ਉਹਨੇ ਉਹਨੂੰ ਵਚਨ ਦੇ ਵਿੱਚੋਂ ਪੜ੍ਹ ਕੇ ਦੱਸਿਆ ਕਿ ਇਹਨਾਂ ਦਾ ਜਵਾਬ ਕੀ ਹੈ। So the father, the mother and their sons both joined the Adventist church. ਤੇ ਹੁਣ ਇਹ ਜਿਹੜਾ ਪਰਿਵਾਰ ਸੀ ਇਹਨਾਂ ਨੇ ਐਡਵੈਂਟਿਸਟ ਚਰਚ ਜਿਹੜਾ ਆ ਉਹ ਉੱਥੇ ਜਾਣਾ ਸ਼ੁਰੂ ਕਰ ਦਿੱਤਾ। But the relatives and the neighbors were not pleased. ਪਰ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀ ਔਰ ਉਹਨਾਂ ਦੇ ਜਿਹੜੇ ਆਂਢ-ਗੁਆਂਢ ਦੇ ਲੋਕੀ ਸੀ ਉਹ ਇਸ ਗੱਲ ਤੋਂ ਇੰਨੇ ਖੁਸ਼ ਨਹੀਂ ਸੀ। Everybody first belonged to the father's former church and now they refused to speak to the family. ਤੇ ਜਿਹੜੇ ਪਹਿਲਾਂ ਜਿਹੜੇ ਦੂਜੇ ਚਰਚ ਦੇ ਲੋਕੀ ਜਾਂਦੇ ਸੀ ਉਹਨਾਂ ਨੇ ਫਿਰ ਨਾਰਾਜ਼ਗੀ ਦੇ ਨਾਲ ਇਹਨਾਂ ਨੂੰ ਬੁਲਾਉਣਾ ਚਲਾਉਣਾ ਬੰਦ ਕਰ ਦਿੱਤਾ। The father was forced to quit his job because he couldn't get the Sabbath off. ਤੇ ਉਹਨੂੰ ਆਪਣੀ ਜਿਹੜੀ ਨੌਕਰੀ ਵੀ ਛੱਡਣੀ ਪਈ ਕਿਉਂਕਿ ਉਹਨੂੰ ਸਬਤ ਦੇ ਦਿਨ ਵਿੱਚ ਛੁੱਟੀ ਨਹੀਂ ਮਿਲਦੀ ਸੀ ਆਪਣੀ ਨੌਕਰੀ ਤੋਂ। Life had now become very challenging for the family. ਤੇ ਹੁਣ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹਦੇ ਵਿੱਚ ਬਹੁਤ ਮੁਸ਼ਕਲਾਂ ਆਉਣ ਲੱਗ ਪਈਆਂ ਸੀ। The father and the mother decided to pull their youngest son Rex out of public school. ਤੇ ਇਹਨਾਂ ਨੇ ਆਪਣੇ ਛੋਟੇ ਬੱਚੇ ਨੂੰ ਜਿਹੜਾ ਪਬਲਿਕ ਸਕੂਲ ਸੀ ਉਹਦੇ ਵਿੱਚੋਂ ਕੱਢਣ ਦਾ ਫੈਸਲਾ ਕਰ ਲਿਆ। They sent him to an Adventist boarding school instead. ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਬੱਚੇ ਨੂੰ ਹੁਣ ਐਡਵੈਂਟਿਸਟ ਜਿਹੜਾ ਬੋਰਡਿੰਗ ਸਕੂਲ ਆ ਉੱਥੇ ਭੇਜਾਂਗੇ। Rex studied there for the next 6 years and he gave his heart to Jesus. ਔਰ ਇਹ ਬੱਚਾ ਜਿਹੜਾ ਰੈਕਸ ਸੀ ਉੱਥੇ ਉਹਨੇ ਕਾਫੀ ਸਾਲ ਪੜ੍ਹਾਈ ਕੀਤੀ ਔਰ ਉਹਨੇ ਵੀ ਆਪਣਾ ਜੀਵਨ ਜਿਹੜਾ ਵੀ ਯਿਸੂ ਨੂੰ ਦਿੱਤਾ। After graduating, he went to the Spicer Memorial College. ਔਰ ਜਦੋਂ ਉਹ ਫਿਰ ਉੱਥੋਂ ਗ੍ਰੈਜੂਏਸ਼ਨ ਕਰ ਲਈ ਫਿਰ ਉਹ ਇੱਕ ਸਪਾਈਸਰ ਮੈਮੋਰੀਅਲ ਕਾਲਜ ਆ ਉਹਦੇ ਵਿੱਚ ਗਿਆ। And then he became a pastor. ਤੇ ਉੱਥੇ ਜਾ ਕੇ ਉਹ ਇੱਕ ਪ੍ਰਚਾਰਕ ਪਾਦਰੀ ਬਣ ਗਿਆ। Today he is a leader of the Adventist Church in India, serving as a Sabbath school director. ਹੁਣ ਉਹ ਜਿਹੜਾ ਬੱਚਾ ਸੀ ਉਹ ਪਾਦਰੀ ਬਣ ਗਿਆ ਸੀ ਔਰ ਉਹ ਇੱਕ ਜਗ੍ਹਾ 'ਤੇ ਸੇਵਕਾਈ ਕਰ ਰਿਹਾ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਪ੍ਰਚਾਰ ਕਰ ਰਿਹਾ। His father, who has now passed away, lived for Jesus. ਔਰ ਜਿਹੜਾ ਉਹਦਾ ਬਾਪ ਸੀ ਉਹਦੀ ਹੁਣ ਮ੍ਰਿਤੂ ਹੋ ਚੁੱਕੀ ਆ ਔਰ ਉਹ ਮਤਲਬ ਪਰਮੇਸ਼ਰ 'ਚ ਸੌਂ ਚੁੱਕਿਆ ਹੈ। He opened the first Adventist church in his hometown. ਔਰ ਉਹਨੇ ਆਪਣੇ ਜਿਹੜਾ ਉਹਨਾਂ ਦਾ ਖਾਸ ਜਗ੍ਹਾ ਸੀ ਤੇ ਰਹਿੰਦੇ ਸੀ ਉੱਥੇ ਪਹਿਲਾ ਜਿਹੜਾ ਐਡਵੈਂਟਿਸਟ ਚਰਚ ਉਹਨੇ ਖੋਲਿਆ। He was working as a Bible worker. ਉੱਥੇ ਉਹ ਇੱਕ ਪ੍ਰਚਾਰਕ ਦੇ ਤੌਰ ਤੇ ਕੰਮ ਕਰ ਰਿਹਾ ਹੈ। And planted additional churches which led many people to Christ. ਔਰ ਉਹਨਾਂ ਨੇ ਹੋਰ ਵੀ ਕਾਫੀ ਉਸ ਇਲਾਕੇ ਦੇ ਵਿੱਚ ਚਰਚ ਬਣਾਏ ਜਿਹੜੇ ਕਿ ਲੋਕਾਂ ਨੂੰ ਪਰਮੇਸ਼ਰ ਦੇ ਵਚਨ ਵੱਲ ਲੈ ਕੇ ਆਏ। Rex is grateful that his father's afternoon nap was interrupted by a voice. ਔਰ ਹੁਣ ਜਿਹੜਾ ਰੈਕਸ ਸੀ ਜਿਹੜਾ ਪਾਦਰੀ ਬਣ ਚੁੱਕਾ ਸੀ ਉਹਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਮੇਰੇ ਬਾਪ ਜਦੋਂ ਦੁਪਹਿਰੇ ਸੌ ਰਿਹਾ ਸੀ ਉਹ ਕਿਸੇ ਦੀ ਆਵਾਜ਼ ਸੁਣ ਕੇ ਜਾਗ ਗਿਆ ਸੀ। He's glad that his parents sent him to an Adventist boarding school. ਔਰ ਉਹ ਇਸ ਗੱਲ ਤੋਂ ਵੀ ਬਹੁਤ ਖੁਸ਼ ਸੀ ਕਿ ਉਹਦੇ ਮਾਪਿਆਂ ਨੇ ਇਹ ਫੈਸਲਾ ਕੀਤਾ ਕਿ ਉਹਨੂੰ ਐਡਵੈਂਟਿਸਟ ਬੋਰਡਿੰਗ ਸਕੂਲ ਭੇਜਿਆ ਜਾਵੇ। He says that the school taught me the truth and today I am a servant of God. ਔਰ ਉਹ ਕਹਿੰਦਾ ਕਿ ਇਸ ਸਕੂਲ 'ਚ ਜਾਣ ਦੀ ਵਜ੍ਹਾ ਨਾਲ ਮੈਨੂੰ ਪਰਮੇਸ਼ਰ ਦੀ ਸੱਚਾਈ ਔਰ ਸੱਚੇ ਪਰਮੇਸ਼ਰ ਦੇ ਬਾਰੇ ਜਾਣ ਕੇ ਦੀ ਹੋਈ ਤੇ ਹੁਣ ਮੈਂ ਐਡਵੈਂਟਿਸਟ ਬਣ ਗਿਆ। Part of this quarter's 13th Sabbath offering will help reconstruct the girls' dormitory at Rex's school. ਔਰ ਇਸ ਜਿਹੜਾ ਹਦੀਆ ਜਿਹੜਾ ਦਿੱਤਾ ਜਾਏਗਾ ਉਹ ਰੈਕਸ ਜਿਹੜਾ ਉਹਦਾ ਸਕੂਲ ਜਿਹੜਾ ਉਹਦੀ ਡੋਰਮਿਟਰੀ ਵਿੱਚ ਜਿਹੜੇ ਕੰਮ ਕੀਤੇ ਹੋਏ ਉਹਦੇ ਲਈ ਵਰਤਿਆ ਜਾਏਗਾ। Thank you for planning the generous offering. ਮਿਹਰਬਾਨੀ ਤੁਹਾਡਾ ਹਦੀਆ ਦੇਣ ਲਈ। We will now have the Bible readings.
Happy Sabbath, everyone. Today I'll be reading Psalm 73, verse 3 and 4, which we have heard and known, and our fathers have told us. We will not hide them from their children, telling to the generations to come the praises of the Lord, and his strength and his wonderful works that he has done. और जो वचन पढ़े हैं वो मैं हिंदी पढ़ना और ये हैगा भजन 3 का ज़बूर की किताब द 78 चैप्टर और दी 10 ते 4 है ज़बूर की किताब 78 चैप्टर और दी 10 ते 4 है देखिए इधर लिखा जिन बातों को हमने सुना और जान लिया और हमारे बाप दादाओं ने हमसे वर्णन किया है उन्हें हम उनकी संतान से गुप्त ना रखेंगे परंतु होनकर पीढ़ी के लोगों से यहोवा का गुणगान बात और उसकी सामर्थ और आश्चर्य क्रमों का वर्णन करेंगे We will not split for our lessons.